देश विदेश के दर्शकों का मैं हरप्रीत सिंह मखू तहे दिल तो स्वागत करता हाँ तुहाडे अपने प्रोग्राम कुछ कौड़े सच विच। दर्शको साडी एक कोशिश हुंदी है कि असी वो शख्सियतां तुहाडे रूबरू करिए जिहड़ियां पंथ और पंथ का दर्द लैके अक्सर सुरखियां दे विच आउंदियां ने। पिछले समय दे विच गल चली सी सरबत खालसा की, कुछ लोग सरबत खालसे दे नाल सहमत होए, किसी ने अपनी असहमति जताई। इन्हां सारे सवालों के जवाब लैण दे लई साढ़े सदे नूं प्रमाण करते हुए अज स्टूडियो दे विच पधारे ने सरदार सिमरनजीत सिंह मान। सरबत खालसे दे नाल किन्ना लोगों ने सहमति प्रगटाई ते सरबत खालसे दे मुद्दे किन्ने कु मकबूल होए ने, आओ जानण दा यतन करते हैं। मान साहब, सब तो पहले तुहाडा साडे स्टूडियो विच आउण लई तहे दिल तो स्वागत किया जाता है। वाहिगुरू जी का खालसा, वाहिगुरू जी की फतेह। मान साहब, सब तो पहला जानना चाहते हैं कि सरबत खालसा की लोड़ क्यों पई है? लोड़ सिखण तां पैंदी है, क्यों करके सिखण की अपनी स्टेट है नहीं जी। असी हमेशा सवाए बाबा बंदा सिंह बहादुर, महाराजा रणजीत सिंह, उस तो बाद असी गुलाम कदे मुगलां दे रहे हैं जी, कदे असी अफगानियां दे रहे हैं जी, कदे असी अंग्रेज़ां दे रहे हैं जी। अज असी हिंदुत्व दे थले आ के हिंदू राष्ट्र दे विच गुजारा कर रहे हैं जी। ते साडा जिहड़ा कौम है, महाराज सच्चे पातशाह ने एक तां कौम बनाती, एक धर्म बनाता गुरु नानक साहब ने जी। ते जे इस तरह ही हुंदा गया कि राज बिना ना धर्म चले हैं, राज तां साडा थोड़ा ही होया जी, पर साडियां परंपरावां एडियां तकड़ियां हो गई हैं कि जे सेंटर दी सरकार कोई भी होवे साडे मजहब नूं साडे कौम नूं खत्म करना चाहुण, गजब करना चाहुण, ते एक इंस्टीट्यूशन है कि जिवें बाबा बंदा सिंह ते बाबा बोता सिंह खड़े हो गए सी चुंगी ला के, सानू ये सरबत खालसा बुला के फिर लीहां ते अपनी कौम ते अपने मजहब नूं पाउणा पैंदा। ओके, ते भी दुनिया नूं इह दस्सण दे लई भी बोता सिंह गरजा सिंह जी जिउंदे ने। यस, ओके, इह साडी परंपरा है की है जी। ते सेंटर ने साडियां परंपरावां खत्म करन दी कोशिश कीती जी। अपने तख्तां दे जथेदारां नूं कहा कि तुसीं हुक्म दे दो कि जिहड़ा बलात्कारी साध है, ओके, जिहदे मर्डर्स भी किते होए है, कतल भी किते होए है, जिन्हें सिखां दियां दाड़ियां भी पटवाईयां, सिख कतल भी करवाए है सरसे वाला, उन्हूं माफ करता, ठीक है। जो एहो जी चीज़ हो जाए तो साढ़े धर्म नूं भी तोड़न की गल हो जाए। गुरु नानक साहब कहिंदे है बाबर जाबर जी, जो साड़ी सन समाज सेंटर दे नाल हुकूमत दे नाल रल जे, ओके, ते फिर मेरा मतलब है कि साडे धर्म नूं खतरा पै जांदा है, ठीक है। फिर असीं सरबत खालसा बुलाउंदे हैं, जिथे मर्जी आपां बुला दईए ओह सरबत खालसे कहा जूगा। कानूआन दे जंगलां च बुला लईए, सतलुज दे किनारे च बुला लईए, जां बुढ़ा जौड़ राजस्थान दे विच बुला लईए। जदों सरकार ने सानूं परमिशन नहीं दित्ती, इहदा मतलब है कि असीं ली दे उत्ते अपने धर्म नूं नहीं लैके आउणा वापस, जिहड़ा इन्हां ने बिल्कुल खत्म करता सीगा जी। ते बीजेपी ते आरएसएस हड़प करना चाहुंदी है सानूं अपने धर्म दे विच हिंदुत्व च। पर फिर तुहानूं इह वी पता होना चाहिए है हिंदू दी हिस्टरी की है जी। हिंदू शंकराचार्य ने जिहड़े दो होर मजहब जिवें सिखिज़म ने जन्म हिंदुस्तान की धरती के उत्ते लिया है जी, जैन धर्म ने भी लिया सीगा, बुद्ध धर्म ने भी लिया सीगा, पर शंकराचार्य ने आर्म्ड स्ट्रगल करके बुद्ध धर्म को इंडिया की धरती तो बाहर कढ़ता। अज जां ये सिलोन दे विच वसदा है, जां तिब्बत दे विच वसदा है, जां बर्मा च, जां थाईलैंड दे विच, है ना। तो जैनिज़म नूं भी खतरा उन्ना ही सी, पर जैनिज़म ने एक हिंदुइज़म दे नाल फैसला कर लिया सीगा कि असी तुहाडियां मूर्तियां अपने मंदिर च रखण नूं तैयार हैं। इस करके जैन धर्म अज थोड़ा बहुता बचिया होया है। तो 1947 च तुसी देखदे हो कि मुसलमानां नूं भी पाकिस्तान ते बंगलादेश दे विच कढ़ता सीगा, ठीक है ना जी।
ਤੇ ਇਹ ਕਿਤੇ ਟੋਲਰੇਟ ਨਹੀਂ ਕਰਦੇ ਦੂਜੇ ਧਰਮ ਨੂੰ। ਮੈਂ ਕਿਸੇ ਹਿੰਦੂ ਦੇ ਖਿਲਾਫ ਨਹੀਂ ਮੈਂ ਬੋਲ ਰਿਹਾ, ਮੈਂ ਉਹਨਾਂ ਦੀ ਸੋਚ ਦੇ ਬਾਰੇ ਬੋਲ ਰਿਹਾ। ਤੇ ਹੁਣ ਸਾਡੇ ਸਿੱਖਾਂ ਦੇ ਮਗਰ ਪਏ ਹੈ ਕਿ ਇਹ ਇਸ ਨੂੰ ਅਸੀਂ ਆਪਣੇ ਧਰਮ ਦੇ ਵਿੱਚ ਜਜ਼ਬ ਕਰ ਲਈਏ। ਹੁਣ ਨਵਾਂ ਨਵਾਂ ਹਾਈ ਕਮਿਸ਼ਨਰ ਪਾਕਿਸਤਾਨ ਦੇ ਵਿੱਚ ਲੱਗਿਆ ਹੈ, ਪਰ ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ 1947 ਦੇ ਵਿੱਚ ਕੋਈ ਸਿੱਖ ਸਫੀਰ ਪਾਕਿਸਤਾਨ ਦਾ ਨਹੀਂ ਇਹ ਭਾਰਤ ਨੇ ਕਦੇ ਬਣਾਇਆ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਾਨੂੰ ਟਰੱਸਟ ਨਹੀਂ ਕਰਦੇ, ਸਾਡੇ 'ਤੇ ਵਿਸ਼ਵਾਸ ਨਹੀਂ ਕਰਦੇ, ਔਰ ਸਾਥੋਂ ਕੰਮ ਪੂਰਾ ਲੈਂਦੇ ਹੈ। ਫਿਰ ਜੇ ਕਸ਼ਮੀਰ ਦੇ ਵਿੱਚ ਜਿੱਥੇ ਜਦੋ ਜਹਿਦ ਚੱਲ ਰਹੀ ਹੈ ਉੱਥੇ ਜੇ ਕੋਈ ਸਿੰਘ ਪੂਰਾ ਹੋ ਜੇ ਤੇ ਫਿਰ ਤਾਂ ਇਹ ਝੰਡੇ ਉੱਤੇ ਕਰ ਦਿੰਦੇ ਹੈ। ਪਰ ਮੇਰਾ ਮਤਲਬ ਸਿੱਖਾਂ ਦਾ ਅੱਜ ਰਹਿਣਾ ਇੱਥੇ ਇਸ ਧਰਤੀ 'ਤੇ ਹਰਾਮ ਹੈ। ਮੇਰੇ ਕਹਿਣ ਤੋਂ ਇਹ ਭਾਵ ਹੋ ਗਿਆ ਕਿ ਸਰਬੱਤ ਖਾਲਸਾ ਸੱਦਣ ਦੀ ਲੋੜ ਕਿਉਂ ਪਈ, ਵੀ ਜੋ ਧੱਕੇਸ਼ਾਹੀਆਂ ਜ਼ਿਆਦਾ ਵੱਧ ਗਈਆਂ ਅਤੇ ਤੁਸੀਂ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਕਿ ਬੋਤਾ ਸਿੰਘ ਗਰਜਾ ਸਿੰਘ ਅਜੇ ਜਿਉਂਦੇ ਆ। ਦੂਸਰਾ ਮਾਨ ਸਾਹਿਬ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਜਿਹੜਾ ਸਰਬੱਤ ਖਾਲਸਾ ਸੱਦਿਆ ਸੀ, ਪਹਿਲਾਂ ਮੇਰੇ ਖਿਆਲ ਦੇ ਵਿੱਚ ਤੁਹਾਡਾ ਇਹ ਖਿਆਲ ਸੀ ਕਿ 5 ਮੈਂਬਰੀ ਕਮੇਟੀ ਬਣਾਈ ਜਾਵੇ ਜਾਂ 5 ਸੰਤ ਜਾਂ ਕੋਈ ਮਹਾਂਪੁਰਸ਼ ਸੱਦੇ ਜਾਣ, ਇਹ ਕੌਮ ਦੀ ਅਗਵਾਈ ਕਰਨਗੇ, ਇਹ ਦੁਨੀਆ ਨੂੰ ਦੱਸਣਗੇ, ਫਿਰ ਵਿਸਾਖੀ ਦੇ ਉੱਪਰ ਸਰਬੱਤ ਖਾਲਸਾ ਸੱਦਿਆ ਜਾਏਗਾ। ਫਿਰ 5 ਮੈਂਬਰੀ ਵਾਲਾ ਜਿਹੜਾ ਪ੍ਰੋਗਰਾਮ ਹੈ ਸਾਰਾ ਕੈਂਸਲ ਕਰਕੇ ਤੁਸੀਂ ਆਪਣੇ ਹੱਥਾਂ ਵਿੱਚ ਕਿਉਂ ਲੈ ਲਿਆ? ਨਹੀਂ, ਸਾਡੀ ਕਮੇਟੀ ਸੀਗੀ, ਸਾਰੇ ਸੰਤ ਮਹਾਤਮਾ ਉੱਥੇ ਪਹੁੰਚੇ ਸੀਗੇ ਸਰਬੱਤ ਖਾਲਸਾ ਦੇ ਵਿੱਚ। ਨਹੀਂ, ਮੈਂ ਸਰਬੱਤ ਖਾਲਸਾ ਤੋਂ ਪਹਿਲਾਂ ਦੀ ਗੱਲ ਕਰਦਾ। ਹਾਂ, ਪਹਿਲਾਂ ਦੀ ਗੱਲ ਕਿਉਂ ਕਰਕੇ ਬਾਬਾ ਢੱਡਰੀਆਂ ਵਾਲੇ ਅਤੇ ਪੰਥਪ੍ਰੀਤ ਸਿੰਘ ਅਤੇ ਅਸੀਂ ਦੇਖੋ ਕਿਸੇ ਦੇ ਤਰਲੇ ਤਾਂ ਨਹੀਂ ਕਰਨੇ ਚਾਹੀਦੇ, ਪਰ ਰੱਬ ਜਾਣਦਾ ਸੀ ਉਹਨਾਂ ਦੋਨਾਂ ਦੇ ਇੰਨੇ ਤਰਲੇ ਕੀਤੇ ਕਿ ਅੱਗੇ ਚੱਲੀਏ ਹੁਣ ਸਰਬੱਤ ਖਾਲਸੇ ਦੇ ਲਈ। ਅੱਛਾ, ਪਰ ਉਹ ਅੱਗੇ ਨਹੀਂ ਆਏ, ਸਾਨੂੰ ਟਾਲਦੇ ਰਹੇ ਹੈ। ਮੈਂ ਖੁਦ ਉਹਨਾਂ ਨੂੰ ਕਿਹਾ, ਬੰਦੇ ਭੇਜਿਆ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦਾ, ਪਰ ਉਹਨਾਂ ਮੀਟਿੰਗ ਤੱਕ ਵੀ ਇੰਨੀ ਬੇਇੱਜ਼ਤੀ ਕੀਤੀ ਕਿ ਮੈਨੂੰ ਇਹ ਮਿਲਣ ਦੇ ਲਈ ਤਿਆਰ ਨਹੀਂ ਸੀਗੇ। ਓਕੇ, ਅਤੇ ਜਿਹੜੇ ਸਾਡੇ ਅਮੈਰੀਕਾ ਤੋਂ ਆਏ ਸੀਗੇ ਸਿੱਖ ਅਤੇ ਜਸਕਰਨ ਸਿੰਘ ਸੀ ਜਿਨ੍ਹਾਂ ਨੇ ਸਾਰਾ ਕੰਮ ਕੀਤਾ, ਉਹ ਢੱਡਰੀਆਂ ਵਾਲੇ ਦੇ ਡੇਰੇ 'ਤੇ ਵੀ ਗਏ ਸੀਗੇ, ਪਰ ਉੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਕਿਸੇ ਵਿਆਹ ਦੇ ਉੱਤੇ ਬਾਹਰ ਗਏ ਹੈ। ਫਿਰ ਸਾਨੂੰ ਪਤਾ ਲੱਗਿਆ ਅਗਲੇ ਦਿਨ ਕਿ ਇਹ ਹੁਣ ਦਿੱਲੀ ਦੇ ਵਿੱਚ ਆਪਣੇ ਦੰਦ ਦਿਖਾ ਰਹੇ ਹੈ। ਠੀਕ ਹੈ, ਅਤੇ ਸਾਨੂੰ ਉਹਨਾਂ ਦਾ ਸੂ ਪਤਾ ਨਹੀਂ ਦਿੱਤਾ। ਨਹੀਂ ਮਾਨ ਸਾਹਿਬ, ਉਹਨਾਂ ਨੇ ਤੁਹਾਨੂੰ ਮਿਲਣ ਦਾ ਟਾਈਮ ਕਿਉਂ ਨਹੀਂ ਦਿੱਤਾ? ਕਿਉਂ ਕਰਕੇ ਉਹ ਨਹੀਂ ਸੀ ਅੱਗੇ ਆਉਣਾ ਚਾਹੁੰਦੇ? ਜਿਹੜਾ ਬਰਗਾੜੀ ਇਹ ਭੋਗ ਪਾਇਆ ਦੋ ਸਿੱਖਾਂ ਦਾ ਜੀ, ਗੁਰਜੀਤ ਸਿੰਘ ਦਾ ਅਤੇ ਕ੍ਰਿਸ਼ਨ ਸਿੰਘ ਜੀ ਦਾ, ਉੱਥੇ ਜਿਹੜੇ ਮਤੇ ਪਾਸ ਕੀਤੇ ਗਏ ਸੀ ਉਹਨਾਂ ਤੋਂ ਇਹ ਮੁਨਕਰ ਹੋ ਕੇ ਫਿਰ ਅੱਗੇ ਆਉਣੇ ਨਹੀਂ ਸੀ ਚਾਹੁੰਦੇ। ਓਕੇ, ਅਤੇ ਮੇਰਾ ਮਤਲਬ ਇਹਦਾ ਮਤਲਬ ਹੈ ਕਿ ਸਰਕਾਰ ਦਾ ਜ਼ੋਰ ਪੈ ਗਿਆ। ਬਾਬਰ ਜਾਬਰ, ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਕਿ ਜਾਬਰ ਦੇ ਖਿਲਾਫ ਅਸੀਂ ਲੜਨਾ। ਨਹੀਂ, ਬਾਬਰ ਜ਼ੋਰ ਕਿਹਨਾਂ 'ਤੇ ਪੈ ਗਿਆ? ਆਪਣੇ ਸਾਰੇ ਸੰਤ ਸਮਾਜ ਦੇ ਉੱਤੇ, ਇਹ ਸੰਤਾਂ ਦੇ ਉੱਤੇ ਕਿ ਤੁਸੀਂ ਇਹਦੇ ਵਿੱਚ ਨਹੀਂ ਜਾਣਾ ਜੀ। ਜਦੋਂ ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਆ ਬਾਬਰ ਜਾਬਰ ਜੀ, ਜੇ ਸੰਤ ਮਹਾਤਮਾ ਜਬਰ ਦੇ ਖਿਲਾਫ ਨਹੀਂ ਖੜੇ ਹੋਣਗੇ ਫਿਰ ਇਹਨਾਂ ਦੀ ਮੁਕਤੀ ਕਿਵੇਂ ਹੋਊਗੀ? ਵੱਡੀਆਂ ਵੱਡੀਆਂ ਕਾਰਾਂ ਇਹਨਾਂ ਦੇ ਕੋਲ, 1-1 ਕਰੋੜ ਦੀ ਇਹਨਾਂ ਦੇ ਮਹੱਲ, ਇਹਨਾਂ ਦੇ ਡੇਰੇ, ਅਤੇ ਵਿਚਾਰੇ ਗਰੀਬ ਜ਼ਿਮੀਂਦਾਰਾਂ ਤੋਂ ਵੀ ਧੱਕੇ ਦੇ ਨਾਲ ਇਹ ਕਣਕ ਚੱਕ ਲਿਆਉਂਦੇ ਆ, ਝੋਨਾ ਚੱਕ ਲਿਆਉਂਦੇ ਆ ਅਤੇ ਸਿੱਧਾ ਮੰਡੀ ਦੇ ਵਿੱਚ ਪਾ ਦਿੰਦੇ ਆ ਜਾ ਕੇ, ਅਤੇ ਪੈਸੇ ਇਹਨਾਂ ਦੇ ਡੇਰੇ 'ਚ ਪਹੁੰਚ ਜਾਂਦੇ ਆ। ਓਕੇ, ਪਰ ਮੇਰਾ ਮਤਲਬ ਕਹਿਣ ਦਾ ਕਿ ਸਿੱਖਾਂ ਤੋਂ ਇਹ, ਸਿੱਖ ਇਜ਼ਮ ਤੋਂ ਇਹ ਉੱਖੜ ਚੁੱਕੇ ਆ, ਅਤੇ ਬਾਹਰ ਦੇ ਸਿੱਖਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਕਿ ਜਿਹੜੇ ਤੁਸੀਂ ਇਹਨਾਂ ਨੂੰ ਚੜਾਵੇ ਚੜਾਉਂਦੇ ਹੋ, ਸਾਰਾ ਕੁਛ ਕਰਦੇ ਹੋ, ਉਹ ਕਰੋੜ ਕਰੋੜ ਦੀ ਮੋਟਰ ਦੇ ਲਈ ਕਰਦੇ ਹੋ ਕਿ ਇਹ ਪੰਥ ਦੀ ਸੇਵਾ ਕਰਨ, ਉਹਨਾਂ ਦੇ ਸਹਾਈ ਹੋਣ, ਬੋਤਾ ਸਿੰਘ ਗਰਜਾ ਸਿੰਘ ਬਣ ਕੇ ਅੱਗੇ ਲੱਗਣ ਕਿ ਸਾਡੀ ਜ਼ਰੂਰਤ ਨਾ ਪਵੇ? ਤਾਂ ਮੇਰਾ ਮਤਲਬ ਹੈ ਕਿ ਇਹ ਸਾਰੀ ਸਿੱਖ ਕੌਮ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਪਊਗਾ ਕਿ ਜਿਹੜਾ ਇਹਨਾਂ ਨੂੰ ਚੜਾਵੇ ਚੜਾਉਂਦੇ ਹੈ। ਹੁਣ ਕਈ ਸੰਤ ਮਹਾਰਾਜ ਤਾਂ ਇਹ ਬਟਨ ਸੋਨੇ ਦੇ ਵਿੱਚ ਹੀਰਾ ਜੱਡਿਆ ਹੁੰਦਾ, ਸੋਹਣੀਆਂ ਪੁਸ਼ਾਕਾਂ ਪਾਉਂਦੇ ਹੈ, ਤਾਂ ਜਿਵੇਂ ਮੇਰਾ ਮਤਲਬ ਆਪਾਂ ਫੋਟੋਆਂ ਦੇਖਦੇ ਹਾਂ, ਫੋਟੋਆਂ ਗੁਰੂਆਂ ਦੀਆਂ ਦੇਖਣੀਆਂ ਤਾਂ ਨਹੀਂ ਚਾਹੀਦੀਆਂ, ਪਰ ਉਹਨਾਂ ਦੇ ਬਸਤਰ ਕਿੱਡੇ ਸੋਹਣੇ ਅਤੇ ਖੂਬਸੂਰਤ ਹੁੰਦੇ ਹੈ, ਇਹਨਾਂ ਦੇ ਗੁਰੂ ਸਾਹਿਬਾਨ ਤੋਂ ਘੱਟ ਤਾਂ ਨਹੀਂ ਕੁਛ ਹੁੰਦੇ? ਤੁਸੀਂ ਅੱਜ ਦੇਖ ਲਓ, ਕੱਲ੍ਹ ਦੇਖ ਲਓ। ਮਾਨ ਸਾਹਿਬ, ਤੁਹਾਡੀ ਗੱਲ ਸੁਣ ਕੇ ਬੜਾ ਅਚੰਭਾ ਹੋਇਆ
कि जो कौम लोड़ पई तो संत समाज ये पैर पिछे खिंच गया। सो दर्शको जरूर जाणांगे अज पैर पिछे क्यों खिंचिया ते किहड़ा बाबर जाबर बनिया, एक छोटे जे ब्रेक तो बाद।